छियासपुरा लुधियाना के पीपल चौक में उस समय हड़कंप मच गया जब यहाँ पर एक साइकिल रिपेयर की दुकान पर हवा भरने वाला कंप्रेसर फटने से हवा भर रहे 12 साल के एक बच्चे अमित की मौत हो गई, जबकि दुकानदार सोनू, उसका भाई विक्की व एक अन्य रेहड़ी चालक घायल हो गया, जिन्हें उपचार के लिए नजदीकी अस्पताल ले जाया गया। मृतक रिपेयर शॉप के साथ ही स्कूटर मैकेनिक अनिल का बेटा था, जो कि अपने साइकिल में खुद ही हवा भर रहा था। तभी यह हादसा हो गया। मौके पर जोरदार धमाका हुआ और बच्चे और कंप्रेसर काफी दूर जाकर गिरे। उधर घटना की सूचना मिलते ही पुलिस ने मौके पर पहुंचकर जांच शुरू कर दी है। एक एक्सीडेंट कह सकते ਆਪਾਂ ਇਹਨੂੰ, क्योंकि इन केस ਇਹ ਰੋਜ਼ ਇੱਥੇ ਇੱਕ ਅੱਡਾ ਲੱਗਦਾ ਸਾਈਕਲਾਂ ਦਾ ਔਰ 15 ਸਾਲ ਤੋਂ ਲੱਗ ਰਿਹਾ। ਅੱਜ ਤੱਕ ਕਦੇ ਇਦਾਂ ਦਾ ਕੰਮ ਨਹੀਂ ਹੋਇਆ, ਲੇਕਿਨ ਇੱਕ ਅੱਜ ਅਚਾਨਕ ਹੀ ਹੋਇਆ। ਇੱਕ ਬਹੁਤ ਵੱਡਾ ਬਲਾਸਟ ਹੋਇਆ ਜਿਹਦਾ ਕਿ ਕੰਪਰੈਸ਼ਰ ਫਟਿਆ ਔਰ ਰੋਡ ਸਾਈਡ ਤੋਂ ਇੱਕ ਗਲੀ ਦੇ ਅੰਦਰ ਨੂੰ ਲਗਭਗ 100-150 ਫੁੱਟ ਅੰਦਰ ਆਇਆ। ਅਗਰ ਇਹ ਘਟਨਾ ਕਹਿ ਦਈਏ ਕਿ ਰੋਡ ਸਾਈਡ ਹੁੰਦੀ ਤਾਂ ਇੱਕ ਬਹੁਤ ਵੱਡੀ ਘਟਨਾ ਹੋ ਸਕਦੀ ਸੀ, ਬਟ ਇਸ ਘਟਨਾ ਦੇ ਨਾਲ ਫਿਰ ਵੀ 3-4 ਲੋਕਾਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਵਿੱਚੋਂ ਇੱਕ 12 ਸਾਲ ਦਾ ਬੱਚਾ ਜਿਹਦਾ ਨਾਮ ਅਮਿਤ, ਉਹ ਡੈਥ ਕਰ ਗਿਆ। ਸਭ ਤੋਂ ਦਰਦਨਾਕ ਘਟਨਾ ਕਿ ਮਾਂ ਪਿਓ ਦਾ ਇੱਕ ਲੋਤਾ ਬੇਟਾ ਸੀਗਾ ਜੋ ਕਿ ਬਾਕੀ ਇਸ ਟਾਈਮ ਹਸਪੀਟਲ ਹੈ। ਦੱਸਿਆ ਜਾ ਰਿਹਾ ਕਿ ਉਹ ਫਿਲਹਾਲ ਖਤਰੇ ਤੋਂ ਬਾਹਰ ਆ। ਡੈਥ ਇੱਕ ਹੋਈ ਹੈ। ਹਾਂ, ਡੈਥ ਇੱਕ ਹੋਈ ਆ 12 ਸਾਲ ਦੇ ਬੱਚੇ ਦੀ। ਹੈਗਾ ਪਿੱਪਲ ਚੌਂਕ ਦਾ ਏਰੀਆ, ਇਹਦੇ ਨਾਲ ਹੀ ਇੱਥੇ ਹੀ ਕੰਪਰੈਸ਼ਰ ਟੈਂਕੀ ਜਿਹੜੀ ਕੰਪਰੈਸ਼ਰ ਟੈਂਕੀ ਦੇ ਨਾਲ ਉਹ ਗੈਸ ਵੈਲਡਿੰਗ ਵਗੈਰਾ ਉਹ ਫਟਿਆ ਹੈ। ਉਹਦੇ ਫਟਣਾ 4 ਜਾਂ 5 ਦੇ ਵਿੱਚ ਬੰਦੇ ਜ਼ਖਮੀ ਹੋਏ ਨੇ। ਡੈਥ ਕਿੰਨੀ ਦੀ ਹੋਈ? ਡੈਥ ਅਜੇ ਕਲੀਅਰ ਨਹੀਂ ਹੋਇਆ। SHO ਸਾਹਿਬ ਉੱਥੇ ਗਏ ਨੇ, ਅਸੀਂ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਹਾਂ ਕਿੰਨੇ। ਕਿਹੜੇ ਹਸਪੀਟਲ ਲੈ ਕੇ ਗਏ? ਇੱਕ ਇੱਥੇ ਹੈ ਸੁਰੱਖਿਆ ਹਸਪਤਾਲ 'ਚ, ਇੱਕ ਹੈਗਾ ਅਪੋਲੋ ਹਸਪਤਾਲ 'ਚ, ਬਾਕੀ 3 ਉਧਰ ਸਿਵਲ ਹਸਪਤਾਲ 'ਚ। ਸਰ ਕੀ ਕਾਰਨ ਜੀ ਜਿਹੜਾ ਬਲਾਸਟ ਹੋਇਆ, ਕੀ ਫਟਣ ਦਾ ਕਾਰਨ ਕੀ ਹੋਇਆ? ਉਹ ਤੇ ਗੈਸ ਕੰਪਰੈਸ਼ਰ ਗੈਸ ਵਾਲੀ ਆ ਟੈਂਕੀ ਆ, ਉਹ ਫਟੀ ਆ। ਹੁਣ ਉਹਦੇ ਵਿੱਚ ਕੋਈ ਵੀ ਡਿਫੈਕਟ ਆ ਸਕਦਾ ਕਿ ਹੁਣ ਜਾਂ ਕੋਈ ਲਾਗੇ ਨਹੀਂ ਜਾਂ ਇੱਧਰ ਕੰਮ ਕਰਨ ਡਿਆ ਜਾਂ ਕੋਈ ਸਮਝ ਲਓ ਇਸ ਤਰ੍ਹਾਂ ਕਰਕੇ ਹੋਇਆ। ਉਹਨਾਂ ਦਾ ਨੁਕਸਾਨ ਹੋਇਆ, ਇਹਨਾਂ ਦਾ ਦੋ ਦਾ ਇੱਕ ਉਹਦਾ ਜਿਹੜੇ ਦੁਕਾਨ ਵਾਲੇ ਨੇ, ਜਿਹੜੇ ਮੋਟਰਸਾਈਕਲ ਦੀ ਦੁਕਾਨ, ਮੋਟਰਸਾਈਕਲ ਮਕੈਨਿਕ, ਅੱਗੇ ਇਹਨਾਂ ਦੀ ਰੇਹੜੀ ਲੱਗੀ ਹੋਈ ਹੈ ਕੰਪਰੈਸ਼ਰ ਬਹੁਤ ਦੂਰ। जागती लड़के लुधियाना से कुलबीर राही के साथ सुरेंद्र अरोड़ा सोनी की रिपोर्ट।